ਬਾਈ ਜੇ ਤੁਸੀਂ ਵੀ ਨੌਨ ਵੈਜ ਲਵਰ ਤਾਂ ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਹੀ ਬੈਸਟ ਪਲੇਸ ਪਟਿਆਲੇ ਦੇ ਵਿੱਚ ਲੱਭ ਕੇ ਲਏ ਆ ਨੌਨ ਵੈਜ ਲਵਰ ਵਾਸਤੇ ਸਪੈਸ਼ਲੀ ਰਹਿਣ ਵਾਲੀ ਅੱਜ ਦੀ ਵੀਡੀਓ। ਸੋ ਹਾਂਜੀ ਪਟਿਆਲੇ ਬਾਈ ਅੱਜ ਆਪਾਂ ਆਏ ਹੋਏ ਆ ਸਮੋਕੀ ਬਾਈਟਸ ਵਾਲੇ ਬਾਈ ਹੁਣਾਂ ਲਵੇ। ਸੋ ਬਾਈ ਹੁਣਾਂ ਦਾ ਬਹੁਤ ਹੀ ਵਧੀਆ ਸੈਟਅਪ ਹੈ। ਸੋ ਤੁਸੀਂ ਚੈੱਕ ਕਰ ਸਕਦੇ ਬਾਈ ਹੁਣਾਂ ਨੇ ਹਾਈਜੀਨ ਦਾ ਵੀ ਬਹੁਤ ਵਧੀਆ ਖਿਆਲ ਰੱਖਿਆ ਔਰ ਸਮਾਨ ਵੀ ਬਹੁਤ ਵਧੀਆ ਕੁਆਲਿਟੀ ਵਾਲਾ ਯੂਜ਼ ਕਰ ਰਹੇ। ਸੋ ਹੁਣ ਬਾਈ ਹੁਣੇ ਆਪਣਾ ਆਰਡਰ ਲਗਾ ਰਹੇ ਚੀਜ਼ੀ ਸਟਿਕਸ ਔਰ ਆਪਣੇ ਜਿਹੜੇ ਲੈਗ ਆ ਉਹ ਤੁਸੀਂ ਚੈੱਕ ਕਰ ਸਕਦੇ ਸਟੀਮ ਹੋਣ ਜਾ ਰਹੇ ਆ। ਸੋ ਤੁਸੀਂ ਚੈੱਕ ਕਰ ਲਓ ਬਾਈ ਉਹ ਨਾਲ ਆਪਣਾ ਮਸ਼ਰੂਮ ਟਿੱਕਾ ਵੀ ਲੱਗ ਰਿਹਾ ਪ੍ਰੈਪਰੇਸ਼ਨ ਤੁਸੀਂ ਚੈੱਕ ਕਰ ਲਓ। ਉਦੋਂ ਸਭ ਤੋਂ ਪਹਿਲਾਂ ਆਪਣੇ ਲੈਗ ਰੈਡੀ ਹੋ ਚੁੱਕੇ ਆ। ਹੁਣ ਆਪਣੇ ਲੈਗ ਆਪਣੇ ਪਲੇਟ ਦੇ ਵਿੱਚ ਆ ਰਹੇ ਤੁਸੀਂ ਚੈੱਕ ਕਰ ਲਓ ਬਾਈ ਲੈਗ ਦਾ ਸਾਈਜ਼ ਚੈੱਕ ਕਰੋ ਕਿੰਨਾ ਓਵਰ ਸਾਈਜ਼ ਹੈ। ਸੋ ਨਾਲ ਹੀ ਦੋਸਤੋ ਆਪਣੇ स्टीम कबाब भी लग के रेडी हो चुके हैं और सलामी भी लग के रेडी हो चुकी है और मशरूम टिक्का भी वाह जी वाह। ਹੁਣ ਟੇਸਟ ਕਰਦੇ ਹਾਂ ਟੇਸਟ ਕਰ ਤੁਹਾਨੂੰ ਦੱਸਦੇ ਕਿਦਾਂ। ਔਰ ਗੱਲ ਕਰੀ ਦੋਸਤੋ ਇਹਦੇ ਸਾਈਜ਼ ਦਾ ਤੁਸੀਂ ਚੈੱਕ ਕਰ ਸਕਦੇ ਸਾਈਜ਼ ਬਹੁਤ ਹੀ ਵੱਡਾ ਸੀਗਾ। ਸਾਰੀ ਚੀਜ਼ਾਂ ਦਾ ਬਾਈ ਟੇਸਟ ਬਹੁਤ ਹੀ ਅਲਟੀਮੇਟ ਸੀਗਾ। ਸੋ ਆ ਤੁਸੀਂ ਬਾਈ ਉਹਨਾਂ ਦਾ ਮੈਨੂ ਚੈੱਕ ਕਰ ਸਕਦੇ ਬਾਈ ਉਹਨਾਂ ਦੀ ਸਾਰੀਆਂ ਆਈਟਮ ਹੁੰਦੀਆਂ। ਸੋ ਇਹ ਸਾਰਾ ਕੁਝ ਤੁਸੀਂ ਟਰਾਈ ਕਰਨ ਵਾਸਤੇ ਆਣਾ ਕਿੱਥੇ ਸਮੋਕੀ ਬਾਈਟਸ ਵਾਈਪੀਐਸ ਰੋਡ ਪਟਿਆਲਾ ਵਿਖੇ ਬਾਈ।